ابن الحسن صلواتك علیہ وعلى آبائه هذه الساعة وفي كل ساعة ساعة الليل والنهار وليا وحافظا وقائدا وناصرا ودليلا وعينا حتى تسكنه أرضك طوعا وتمتعه فيها طويلا يا رب محمد وآل محمد وأجل فرج آل محمد يا كاشف الكرب عن وجه الحسين علیہ السلام اکشف کربی کرب المومنین بحق اخیق الحسین علیہ السلام. میرے اللہ جتنے مومنین و مومنات اس مقدس مقام تے تشریف لائے ہیں ہر لمحہ ہر گھڑی ذکر محمد والے محمد شمار فرما. مالک جتنے بیمار نے بیمار شام دے صدقے انہاں نوں شفائے کاملہ عاجلہ عطا فرما، خصوصاً قبلہ شاہ پیر ظفر شاہ واسطے سید چراغ علی شاہ صاحب جملہ سعادات مومنین کرام نوں صحت کاملہ عاجلہ عطا فرما. مالک جتنے تنگ دس نے وسیع رزق عطا فرما. مالک بانیاں نے انجمن نے جعفیہ دے جتنے اراکین نے انہاں دے گھراں نوں آباد فرما. یہ محنت کوشش مخدومہ کونین دے تسے تے مظلوم بھرا دے پرسے شمار فرما. ایس دور دی اہم ترین دعا کہ بارہویں آقا دا مولا جل ظہور فرما، اللہم صلی علی محمد وال محمد. اے میرے عزیز، اے پہلے التجا کیتی ہے، گزارش کیتی ہے بھائی جڑے پچھا ہو اگے آ جاؤ، اگر مہربانی کر کے اگے گیا جاؤ، کیوں اسا بلا فصل منن والے ہیں، بلا فصل منن والے ہیں. اسا فاصلے والوں منیا ہی نہیں جڑے بچ آدھے ہیں، تو پھر یہ کوئی فاصلے مجلس اچھے ہیں، تھوڑا تھوڑا اگے آ جاؤ، تھوڑی مہربانی. میں تھوڑا گھر کا بندہ، میں منت کر سکنا، ہو سکتا کوئی مہمان نہ کرے، ایک دوسرے ویکو نہیں، ڈر نہیں ہے، تھوڑی جی جا انفور کرو، اجوانا آؤ تھوڑی زندگی آؤ، بسم اللہ آ جاؤ، بڑی مہربانی، آ جاؤ، سدے جیندے رہو، آؤ بسم اللہ، آ جاؤ تھوڑا تھوڑا اگے، خیر ہے، کچھ نہیں ہوتا. بندے تو وہ ہیں جڑے ساڈے سارے وطن دے، ایک دوسرے ویکھ کے کیوں ٹرتے پیو، کیڑا کسی کو ڈر ہے، آ جاؤ بسم اللہ. سلوات انج دی پڑھو جو 14 راضی ہو جاویں. بات بھی کیو جی سلوات پڑھو جو امام زمانہ راضی ہو جاوے. ہمیشہ جیندے رہو، مالک دوڑی زندگی اندراز کرے. میرے بعد اے سعادات عزام دے محنت کوشش نال کافی ذاکر نایاب ذاکر جڑے اس علاقے چ نہیں آئے پہلے اور ملک دے نامور ہیں، وہ بھی تشریف لایا ہیں، فردن فردن انشاءاللہ سارے آدھے رہ سن، ابھی تو پیو نا آ رہے نا، تے میں تھوڑی جی میں حاضری تاکہ لسٹ تھی امام زمانہ دے سامنے میرا بھی نہ جاوے. یا علی جب تیرے فضائل کے سمندر نظر آئے، یا علی تو تا ہے ہی علی، تینو بناون والا علی، جس مقام تے آئے ہو مقام علی، جس خاندان چ آئے ہو خاندان علی، جس گھر چ آئے ہو گھر علی، جس ویڑے چ آئے ہو ویڑا علی. تو اسے واسطے تا پیاں یا علی جب تیرے فضائل کے سمندر نظر آئے، قطرے بھی ہمیں دریا کے برابر نظر آئے. صدا جیو صدا جیو. قطرے بھی ہمیں دریا کے برابر نظر آئے، اسی لیے گھر میں علم نصب کیا ہے، کوئی دور سے دیکھے تو میرا گھر نظر آئے. بسم اللہ بسم اللہ جیو بھائی، سدا جیندے رہو، مالک راضی رہے. کوئی دور سے دیکھے تو میرا گھر نظر آئے. شجاعت کا صدف مینارہ الماس کہتے ہیں، تو بھی شاعر ہیں زندگیوں نے، شجاعت کا صدف مینارہ الماس کہتے ہیں. غریبوں کا سہارا شاہ جی، غریبوں کا سہارا، غریبوں کا سہارا بے قصوں کی آس کہتے ہیں، بے قصوں کی آس کہتے ہیں.
یزیدی ساز سے جس کے علم کی چھاؤں سے لرزیں، اسے ہم اپنی زبان میں سخی عباس کہتے ہیں۔ بس اتنے ربائیاں کافی، کیونکہ کافی حضرات پڑھنا لیں۔ قصیدہ میں شروع پہ کر دیں، نہیں اپنا لکھیا، نہیں عام شہر دا، اپنے دور دا، نہیں سکا تھا بھی ٹھیک ہے، اپنے دور دا۔ دبیر آکاں تھا بھی ٹھیک ہے، یا کیڑا کیڑا میں لقب دیواں۔ پنجابی زبان دا او بادشاہ شاعر جن دے قصیدے نو پڑھن لگا، کم از کم میرے رنگا ڈھیلا جے بندہ بھی سطر غلط نہیں کر سکدا۔ ایسے قصیدے، ایسے قافیے جنہاں دا نام ہے سائیں منظور حسین منظور، کہ سمجھ آئیے جی۔ اب بڑا پرانا قصیدہ ہے، مینوں بڑا پسند ہے۔ اندے جو نا دو لفظ استعمال کیتے، ایک عزت ایک سواد، عزت اور سواد۔ ہر بندے دی ضرورت ہے عزت بھی، بسم اللہ، سواب بھی، سواد بھی ہر بندہ چاہتا ہے۔ مثلا گھروں ٹرے ہو، ہر مومن دے ذہن چاہیے جو ذاکر انج پڑھیں سواد آوے، لنگر سخی دا انج آوے جو سواد آوے، سواری ایسی ملے جو سواد آوے۔ سواد ہر ویلے اسی استعمال کرنے ہیں۔ عزت او بندہ بھی چاہتا ہے جڑا گھروں نکلے نا تے گھر دے بھاج کے آکھن کنڈی لاؤ کچھ دیر تا باہر رہے۔ شاید میں سمجھا نہیں سکیا، بسم اللہ، میں گھر دے کنڈی لوا میں آکھن شالا کچھ دیر تا رہے۔ اوندا بھی دل ہوندا ہے کہ میں گلی چ لگا نا تے لوگ مینوں سلام کریں۔ عزت ایک ایسی ضرورت ہے، دل ہوندا بھی کرتا ہے بھائی جی تو گزرا لوگ مینوں سلام کریں، میری عزت کریں۔ تو سائیں منظور روز فرمائیں کہ اگر عزت چاہتا ہے، سواد چاہتا ہے، تو میری من جڑا لفظ انہیں آخیا ہے، جڑا انہیں مشورہ دیتا ہے، میں جناب نو سنانا چاہتا ہوں۔ ایک کچی سلوات پڑھو تو میں سائیں منظور دا یہ مشورہ سنا دوں۔ کر عزت علی دیاں لالا دی، تینوں عزت کرن دا سواد آوے۔ بسم اللہ، میں بسم اللہ کراں۔ زاکری دنیا دا کباب، بلکہ انہاں دوواں بھراواں دی محنت اتنی ہے، میں کچھ عمل نہیں کر رہا، یہ لفظ آخریا تے انہاں دے نامہ اعمال تاکہ درج ہو جاویں برائے سالے ثواب۔ انہاں زاکری نو ایسا رخت دیتا جو ہر دور دا بندہ، بچہ بھی بڑا بھی، پڑھ سکے۔ ورنہ اس تو پہلے یہ ہوندا بھی اٹھ اٹھ سوزی ہوندے ہن، چھویں مہینے ترے سوزی ڈھہ پاؤندے ہن۔ یہ انہیں ہی زاکری اتنے لینی، میں کچھ آمد نہیں، حقیقت بیان پہ کردا، انہیں ہی اتنے زاکری لینی۔ بے زاکری اتنے بھی ہو سکتی ہے، دو بندیاں نال بھی ہو سکتی ہے، پنجاں سوزیاں نال بھی ہو سکتی ہے، تے ایک بندے نال بھی ہو سکتی ہے۔ سمجھ آ گئی نہیں؟ کر عزت علی دیا لالا دے، تن عزت کرن دا سواد آوے۔ کر عزت علی دیا لالا دے، تن عزت کرن دا سواد آوے۔ کر عزت علی دیا لالا دے، تن عزت کرن دا سواد آوے۔ لکھ سجدہ گائے نام علی، عبادت کرن دا سواد آوے۔ الحمدللہ جیو، سارے مل کے بول سو، سدا جیند رہو۔ عزت کرن دا سواد آوے، عبادت کرن دا تھوڑا جا بولو سواد آوے۔ ایک بندے آ کیا ساری زندگی ہو گیا، یا اللہ جنت دے، جنت دے، اتھے نہیں، میں مکے جا کے بھی جنت منگی، میں مدینے پا کے منگی، تھوڑی دعائیں دا صدقہ، بندہ وہ میرے نال آ، میں بھی عمرے تے گیا، وہ بھی گیا، اللہ کدے جواب نہیں دیتا۔ ہن گھر آیا، اللہ دے گھر آ کے منگیے تے موڑی جواب نہیں ملیا۔ میں کہا میرا محترم تیرا منگن دا تیرا رستہ غلط، تو ساڈے نال طواف کردے
ਅਸੀਂ ਜੰਨਤ ਮੰਗਦੇ ਹਾਂ, ਤੂੰ ਮੰਗਦਾ ਹੀ ਨਹੀਂ। ਇਹਦੀ ਵਜ੍ਹਾ ਕਿਆ ਹੈ? ਮੈਂ ਕਿਹਾ ਮੈਨੂੰ ਤਸੱਲੀ ਹੈ, ਤੁਹਾਨੂੰ ਸ਼ੱਕ ਹੈ, ਮੈਨੂੰ ਪੱਕ ਹੈ ਤੁਹਾਡਾ ਰਸਤਾ ਗਲਤ ਹੈ। ਉਹ ਆਖਦਾ ਕਿਵੇਂ? ਮੈਂ ਮਿਹਨਤ ਕਰਕੇ ਆਖਿਆ ਜਿਹੜਾ ਜੰਨਤ ਦੇ ਮਾਲਕ ਨੇ ਉਹਨਾਂ ਕੋਲ ਡਰਨਾ ਹੈ, ਜਿਹੜਾ ਜੰਨਤ ਦੇ ਮਾਲਕ ਨੇ ਉਹਨਾਂ ਕੋਲ ਡਰਨਾ ਹੈ, ਜਿਹੜਾ ਜੰਨਤ ਕੋਲ ਬਖਸ਼ੇ ਉਹਨਾਂ ਦੀ ਮਿਹਨਤਾ ਕਰਨਾ ਹੈ, ਜਿਹੜਾ ਜੰਨਤ ਕੋਲ ਬਖਸ਼ੇ ਉਹਨਾਂ ਦੀ ਮਿਹਨਤਾ ਕਰਨਾ ਕਰ ਮਿਹਨਤ ਬਤੂਲ ਦੇ ਆ ਪੁੱਤਰਾ ਦੇ ਤੈਨੂੰ ਮਿਹਨਤ ਕਰਨ ਦਾ ਸਵਾਦ ਆਵੇ। ਸਦਾ ਜੀਓ, ਵਾਹ ਭਾਈ ਵਾਹ। ਜ਼ਿੰਦਗੀਆਂ ਨੇ ਇੱਕ ਬੰਦੇ ਕਦੀ ਸਾਈ ਮਨਜ਼ੂਰ ਨੂੰ ਆਖਿਆ ਵੀ ਮੈਂ ਪੀਰ ਬਣਾ ਲਿਆ। ਉਹਨਾਂ ਕਿਹਾ ਪਹਿਲੇ ਵੀ ਆ ਜਾਂ ਹੁਣ ਬਣਾਇਆ? ਕੋਈ ਸਮਝ ਆਈ ਨਹੀਂ ਵੀ ਤੂੰ ਜਵਾਨਾ ਮੈਂ ਪੀਰ ਬਣਾਇਆ, ਪਹਿਲੇ ਵੀ ਆ ਜਾਂ ਹੁਣ ਬਣਾਇਆ? ਉਹਦਾ ਕਿਆ ਮਕਸਦ? ਸਾਈਆਂ ਨੇ ਫਰਮਾਇਆ ਮਕਸਦ ਇਹ ਵੀ ਬੁਖਾਰੀ ਆ, ਨਕਵੀ ਆ, ਚਮਸੀ ਆ, ਕਾਦਮੀ ਆ, ਮੁਸ਼ਾਹਦੀ ਆ, ਕੋਈ ਆ ਕੋਈ ਆ ਨਹੀਂ। ਆਖਿਰ ਬਣਾਇਆ ਹੀ ਕੁਝ ਤਾਂ ਪੁੱਛਿਆ ਸੀ, ਉਹ ਤੱਕ ਬਸ ਮੈਂ ਇਤਨਾ ਪੁੱਛਿਆ ਉਹਦੇ ਖਲੀਫਿਆਂ ਤੋਂ, ਖਲੀਫਿਆਂ ਦੱਸਿਆ ਵੀ ਸਾਡਾ ਪੀਰ 6-6 ਮਹੀਨੇ ਵੁਜ਼ੂ ਨਹੀਂ ਕਰਦਾ। ਸਮਝ ਆਈ ਤੁਹਾਡੀ? ਸਦਕੇ ਜੀਓ ਭਾਈ, 6-6 ਮਹੀਨੇ ਵੁਜ਼ੂ ਨਹੀਂ ਕਰਦਾ। ਸਾਈ ਮਜ਼ਦੂਰ ਉਹਦੀ ਗੱਲ ਸੁਣ ਕੇ ਜਵਾਬ ਦੇ ਕੇ ਆ ਦੇਣ, ਇਸ ਵਕਤ ਲਈ ਫਜ਼ੀਲਤ ਪੁਰ ਕਰ। ਮੈਨੂੰ ਸਮਝ ਆ ਗਈ ਉਸ ਅੱਗੇ ਕੀ ਸਾਈ ਜਵਾਬ ਦੇ ਕੇ ਆ ਦੇਣ। ਆਪਣੇ ਜਾਨੀ ਬਈਅਤ ਕਰਕੇ ਕੀ ਖਟਿਆ ਯੋ ਯਾਰਾ, ਇਹਨਾ ਮਰ ਵਜਾਇਆ ਤੈਨੂੰ ਨਹੀਂ ਮਿਲਣਾ ਦੁਬਾਰਾ, ਇਹਨਾ ਮਰ ਵਜਾਇਆ ਤੈਨੂੰ ਨਹੀਂ ਮਿਲਣਾ ਦੁਬਾਰਾ ਕਰ ਬਈਅਤ ਤੇ ਮਾਮੇ ਜ਼ਮਾਨਾ ਦੇ ਤੈਨੂੰ ਬਈਅਤ ਕਰਨ ਦਾ ਸਵਾਦ ਆਵੇ। ਅਗਲਾ ਕਸੀਦਾ ਹੀ ਬਗੈਰ ਤਮੀਜ਼ ਦੇ ਵਕਤ ਬਚਾਉਣਾ ਚਾਹੁੰਦਾ ਹਾਂ। ਤੁਸੀਂ ਸੁਣਦੇ ਹੀ ਏਡਾ ਚੰਗੇ ਪਿਓ ਵੀ ਤਮੀਜ਼ ਦੀ ਲੋੜ ਹੀ ਕਹਿੰਦੀ, ਤਿਸ਼ਰੀਆਂ ਦੀ ਲੋੜ ਹੀ ਕਹਿੰਦੀ। ਜੀਓ ਪੈ ਜ਼ਿੰਦਗੀ ਉਹਨੇ ਆਉਂਦਾ ਜਨੇ ਤਾਂ ਦੇ ਵਿੱਚ। ਮੈਂ ਕਿਹਾ ਚਲੋ ਜੰਨਤ ਦੀ ਗੱਲ ਸ਼ੁਰੂ ਹੋਈ, ਹੁਣ ਜੰਨਤ ਵਾਲੇ ਪਾਸੇ ਟੁਰੀਏ। ਆਉਂਦਾ ਜਨੇ ਤਾਂ ਦੇ ਵਿੱਚ, ਇਹ ਸਵਾਲੀਆ ਲਫ਼ਜ਼ ਹੁੰਦਾ, ਸਵਾਲੀਆ ਸਹੀ ਨਹੀਂ ਬੰਦੇ ਬੈਠੇ ਹੋ ਗੱਲ ਸੋਚਣ ਵਾਲੀ ਵੀ ਕੌਣ ਉਹ ਬੰਦਾ ਹੈ ਜਿਹਦਾ ਜਨਤਾਂ ਦੇ ਵਿੱਚ ਕਿਹੜਾ ਖੁਸ਼ ਨਸੀਬ ਹੈ। ਆਉਂਦਾ ਜਨੇ ਤਾਂ ਦੇ ਵਿੱਚ ਘਰ ਬਾਰ ਹੋ ਗਿਆ, ਆਉਂਦਾ ਜਨੇ ਤਾਂ ਦੇ ਵਿੱਚ ਘਰ ਬਾਰ ਹੋ ਗਿਆ, ਆਉਂਦਾ ਜਨੇ ਤਾਂ ਦੇ ਵਿੱਚ ਘਰ ਬਾਰ ਹੋ ਗਿਆ, ਆਉਂਦਾ ਕਿਹੜਾ ਖੁਸ਼ ਨਸੀਬ ਹੈ ਵਿੱਚ ਕੌਣ ਬਖਸ਼ਦਾ ਹੈ। ਬਾਰ ਹੋ ਗਿਆ, ਆਉਂਦਾ ਜਨੇ ਤਾਂ ਦੇ ਵਿੱਚ ਘਰ ਬਾਰ ਹੋ ਗਿਆ, ਜੈਂਦਾ ਪੰਜਾਬ ਨਾਲ ਪਿਆਰ ਹੋ ਗਿਆ। ਸਾਰੇ ਬੋਲੋ ਅਲਹਮਦੁਲਿਲਾ। ਜਿੰਦਾ 5-12-14 ਨਾਲ ਗੱਲ ਸਾਦੀ ਜੀ ਸਮਝ ਆ ਗਈ ਨਾ, ਪਿਆਰ ਹੋ ਗਿਆ। ਤੁਸਾਂ ਫਰਦੇਸਾਨੀ ਮਿਸਰਾ ਤਰਾ ਏਡਾ ਖੂਬਸੂਰਤ ਸੁਣਿਆ ਨਾ, ਕੁਛ ਆਮਦ ਨਹੀਂ। ਅਗਲੇ ਸ਼ੇਰ ਦੀ ਤਸ਼ਰੀਹ ਦੀ ਲੋੜ ਹੀ ਨਹੀਂ ਪਾਉਂਦੀ ਪਈ, ਬਗੈਰ ਤਸ਼ਰੀਹ ਦੇ ਸ਼ੇਰ ਜਨਾਬ ਦੀ ਨਜ਼ਰ ਕਰਨਾ ਚਾਹਦਾ। ਇਹੋ ਕੋ ਜਾਦਾ ਬਈ ਸੱਚੀ ਮੈਂ ਦੱਸਾ ਇਨਸਾਫ ਕਰੋ, ਇਨਸਾਫ। ਬਿਸਮਿਲਾ ਬਿਸਮਿਲਾ ਸਾਰੇ ਬੋਲੋ। ਬੁੱਢੜਾ ਸਮੇਂ ਕੇ ਨਾ ਲਾਪਰਵਾਹੀ ਕਰੋ। ਬਿਸਮਿਲਾ ਬਿਸਮਿਲਾ ਦਾੜੀ ਜ਼ਿੰਦਗੀ ਆਵੇ ਤੁਸਾਂ ਜੀਓ ਤੁਹਾਡੇ ਬੱਚੇ ਜੀਵਣਾ ਬਾਈ ਸੱਚੀ ਮੈਂ ਸੱਚੇ ਮੈਂ ਦੱਸਾਂ।
ਕੁੜੀ ਓ ਸਵੇਲੇ ਬਾਦ ਗਈ ਇੱਜ਼ਤ ਨਮਾਜ਼ ਦੇ ਓ ਦੁਸਰੇ ਦਾ ਨਬੀ ਦਾ ਬਾਬਕਾਰ ਹੋ ਗਿਆ ਓ ਦੁਸਰੇ ਦਾ ਨਬੀ ਦਾ ਬਾਬਕਾਰ ਹੋ ਗਿਆ ਜਦੋਂ ਪੁੱਤਰ ਅਲੀ ਦਾ ਸਵਾਰ ਹੋ ਗਿਆ ਜੀਓ ਜੀਓ ਬਿਸਮਿਲ੍ਲਾ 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 ਸਦਾ ਜੀਓ ਬਾਬਾ ਫੀਡੇ ਸੋ ਅਗਲਾ ਸ਼ੇਰ ਸੁਣੋ ਕਿਉਂਕਿ ਮੈਂ ਪਹਿਲੇ ਵਾਅਦਾ ਕੀਤਾ ਮੈਂ ਥੋੜ੍ਹਾ ਪੜ੍ਹਨਾ ਹੈ ਤੁਹਾਡੀ ਜ਼ਿੰਦਗੀ ਵਿੱਚ ਤੁਸੀਂ ਜੀਓ ਤੁਹਾਡੇ ਬੱਚੇ ਜੀਵਨ ਬਹਾਦਰੀ ਹੋ ਗਈ ਸਾਰੀ ਜ਼ਿੰਦਗੀ ਤਾਨੇ ਛੱਲੇ ਸੜਕਾਂ ਬਲਾਕ ਜਲੂਸ ਰੋਕੇ ਗਏ ਪਥਰਾਅ ਹੋਇਆ ਬੰਬ ਬਲਾਸ ਹੋਏ ਨਾ ਉਦੋਂ ਆਜ਼ਾਦਾਰੀ ਰੁਕੀ ਲੱਖਾਂ ਯਜ਼ੀਦ ਆਏ ਲੱਖਾਂ ਦੀ ਦੌਰ ਯਜ਼ੀਦਾਂ ਦੇ ਆਏ ਯਜ਼ੀਦ ਅੱਜ ਵੀ ਮੁਰਦਾਬਾਦ ਹੁਸੈਨ ਅੱਜ ਵੀ ਜ਼ਿੰਦਾਬਾਦ ਇਹ ਕਿਹਨਾਂ ਦੀ ਮਿਹਨਤ ਹੈ ਇਹ ਤੁਹਾਡੀ ਸਾਰਿਆਂ ਦੀ ਆਜ਼ਾਦਾਰਾਂ ਦੀ ਮਿਹਨਤ ਹੈ ਘਰ ਘਰ ਆਜ਼ਾਦਾਰੀਆਂ ਮਗਰ ਯਾਦ ਰੱਖ ਜਿੱਤਣੀਆਂ ਸੀ ਤਾਂ ਇੱਥੇ ਬਰਦਾਸ਼ਤ ਕੀਤੀਆਂ ਨਹੀਂ ਗੱਲ ਪੱਲੇ ਬਣ ਲਏ ਤੂੰ ਕੋਈ ਬੇਵਾਰਸ ਨਹੀਂ ਆ ਮੈਂ ਤੈਨੂੰ ਦੱਸਾਂ ਵਾ ਜਿਹੜਾ ਜਿਹੜਾ ਬਣ ਗਿਆ ਮਾਤਮੀ ਹੁਸੈਨ ਦਾ ਉਹ ਤਬਖਤਾਂ ਦਾ ਵੱਡਾ ਸਰਦਾਰ ਹੋ ਗਿਆ ਉਹ ਤਬਖਤਾਂ ਦਾ ਵੱਡਾ ਸਰਦਾਰ ਹੋ ਗਿਆ ਜਿਹੜਾ ਜਿਹੜਾ ਸਹਾਰਾ ਦੇ ਚੰਦ ਆ ਜਿਹੜੇ ਗਏ ਹੋਏ ਉਹ ਮੰਜ਼ਰ ਅੱਖੀ ਨਾਲ ਵੇਦੇ ਪਏ ਜਿਹੜੇ ਨਹੀਂ ਗਏ ਉਹ ਮੈਂ ਦੁਆ ਪੇ ਮੰਗਦਾ ਮੌਲਾ ਉਸ ਜਾ ਤੇ ਤੁਹਾਨੂੰ ਲੈ ਜਾਵੇ ਪੂਰਾ ਜਿਹੜੇ ਜ਼ਾਹਿਰ ਬੈਠੇ ਹੋ ਗਵਾਈ ਦੱਸੋ 70 ਕਦਮ ਪੂਰਾ ਬੇਸ਼ੱਕ ਮੈਂ ਤਸੱਲੀ ਨਾਲ ਮੈਂ ਕਹਿ ਸਕਦਾ ਜੋ ਮਿੰਬਰ ਤੇ ਪੜਦੇ ਆ 70 ਕਦਮ ਜਿੱਥੇ ਭੈਣ ਖਲੀ ਰਹੀ ਬਲਾਉਣੇ 70 ਕਦਮਾਂ ਤੇ ਫਿਰਾ 14 ਪੌੜੀਆਂ ਨੇ ਜਿਹੜੇ ਜ਼ਾਹਿਰ ਉਹ ਗਵਾਈ ਦੇ ਸੀ 14 ਪੌੜੀਆਂ ਟਿੱਲਾ ਜ਼ੈਨ ਵੀ ਆਦੀ ਇਸ ਪਾਸੇ ਭੈਣ ਖੜੀ ਹੈ ਇਸ ਪਾਸੇ ਫਿਰਾ ਲਾਉਂਦਾ ਪਿਆ ਅਗਲੀ ਗੱਲ ਵੀ ਨਾ ਝੂਠੀ ਸਮਝੀ ਕਰੋ ਵੀ ਜਿੱਥ ਲੱਥ ਹੈ ਉੱਥੇ ਕੁੱਠਾ ਨਹੀਂ ਪਤਾ ਨਹੀਂ ਮੈਂ ਸਮਝਾ ਨਹੀਂ ਸਕਦਾ ਪਿਆ ਜਿੱਥ ਲੱਥ ਹੈ ਉੱਥ ਕੁੱਠਾ ਨਹੀਂ ਜਿੱਥ ਕੁੱਠਾ ਹੈ ਉੱਥੇ ਦਫਨ ਨਹੀਂ ਅੱਜ ਵੀ ਉਹ ਤ੍ਰੈ ਮਕਾਮ ਖੜੇ ਨੇ ਜਿਹੜੇ ਜ਼ਾਹਿਰ ਗਏ ਹੋ ਗਵਾਈ ਦੇਸੋ ਬਲਾ ਉਹਨੇ ਵਧਵਾ ਮੰਗਦਾ ਅੱਲਾ ਕਰੇ ਅਗਲੇ ਸਾਲ ਤੂੰ ਚੇਲਮ 'ਤੇ ਜਾ ਕੇ ਵੇਖ 35 ਲੱਖ ਪਤਾ ਨਹੀਂ 20 ਲੱਖ 30 ਲੱਖ ਉਸ ਘਰ 'ਚ ਲੋਕ ਜਾਂਦੇ ਨੇ ਜਿਸ ਤੋਂ ਵੱਡਾ ਘਰ ਕੋਈ ਨਹੀਂ ਬੈਤੁੱਲਾ ਹੁਸੈਨ ਬਾਦਸ਼ਾਹ ਤੇਰੀ ਅਜ਼ਮਤ ਨੂੰ ਸਲਾਮ ਜਿੱਥੇ ਅੱਜ ਤੱਕ ਤਜ਼ੀਆ ਨਿਗਾਰ ਆਦਾਦੋ ਸ਼ੁਮਾਰ ਹੀ ਨਹੀਂ ਇਕੱਠਾ ਕਰ ਸਕੇ ਬੇ ਮਜ਼ਲੂਮ ਦੇ ਚਿਹਰਿਆਂ 'ਤੇ ਕਿਤਨੇ ਲੋਕ ਆਏ ਕਿਤਨੇ ਕਰੋੜ ਆਏ ਕਿਤਨੇ ਲੱਖ ਆਏ ਇਹ ਹੀ ਮੌਜਾ ਕਿਹੜੇ ਦਾ ਕਹਿੰਦਾ ਮੌਜਾ ਹੈ ਉਸ ਭੈਣ ਦਾ ਹੈ ਕਿਸੇ ਭੈਣ ਦਾ ਬਿਰਾ ਮਰ ਜਾਵੇ ਨਾ ਜਿਹੜੇ ਸੱਯਦ ਮੈਨੂੰ ਮਾਫ਼ ਕਰਿਆ ਹੈ
ਮਰਨ ਵਾਲੇ ਦੀ ਭੇਣ ਤੂੰ ਪੁੱਛ ਦੇਣ ਤੇਰੇ ਭੀਰਾ ਦਾ ਚਿਹਲਮ ਕਦਾਂ ਕਰੀਏ। ਚਿਹਲਮ ਦੀ ਦੀਵਾਰਾਂ ਅੱਜ 19 ਦੀ ਰਾਤ ਹੈ। ਜਿਹੜੇ ਸ਼ਰੀਫ ਉਸ ਰਕਸ ਨੇ ਇਸ ਗਰੀਬ ਦੀ ਭੈਣ ਤੋਂ ਪੁੱਛੋ, ਭਲਾ ਉਹਨੇ ਇਸ ਗਰੀਬ ਦੀ ਭੇਣ ਤੋਂ ਪੁੱਛੋ। ਬੇਣ ਅਕਸੀ ਕੋਸ਼ਿਸ਼ ਕਰਿਆ 40 ਦਿਨ ਪੂਰਾ ਨਾ ਹੋਵੇ, ਮੇਰਾ ਭੀਰਾ ਰੂਹ ਨੂੰ ਇੰਤਜ਼ਾਰ ਰਾਸੀ। ਅਲੀ ਦੀਆਂ ਧੀਆਂ 40 ਦਿਨ ਬਾਅਦ ਕੀਤਾ ਹੈ ਬਿਰਾ ਦਾ ਚੇਲਮ। ਰੱਬੀ ਅਕਬਰ ਦੀ ਕਸਮ ਹੈ, ਕਮੋ ਬੇਸ਼ 1 ਸਾਲ ਦੀ ਮੁੱਦਤ ਬਾਅਦ ਇੱਕ ਕੋਈ ਮੈਂ ਬਿਸਮਿਲਾ ਕਰਾਂ, ਮੈਂ ਬਿਸਮਿਲਾ ਕਰਾਂ, ਕੋਈ ਭੈਣ ਦੁਨੀਆ 'ਤੇ ਐਸੀ ਹੈ ਜਿਹੜੀ ਸਾਲ ਬਾਅਦ ਬਿਰਾ ਦਾ ਚੇਲਮ ਕਰੇ? ਬਸ ਇੱਕ ਵਾਰੀ ਹਾਇ ਕਰਕੇ ਜਾ ਕਲੀ ਦੀ ਧੀ ਤੇਰੇ ਆਪਣੀ ਕਿਸਮਤ। ਤਾਂ ਹੀ ਤਾਂ ਪਿਆਦਾ ਆਈਆਂ ਚੇਲਮ ਕਰੇ ਫਿਰਾਵਾਂ ਦੇ ਬਲਾ ਬਲਾ ਆਈਆਂ ਚੇਲਮ ਕਰੇ ਫਿਰਾਵਾਂ ਦੇ ਤੇ ਤਰਾਏ ਭੈਣੀ ਕੈਦ ਨਿਭਾ ਕੇ ਅਕਬਰ ਦੇਸ਼ ਕੇ ਮਾਰੋਨ ਵੀਰਵਾ ਕੇ ਉਹ ਜਮਾਸ਼ ਕੀ ਆਇਓ ਰੁਲ ਕੇ ਮਰ ਗਈ ਸ਼ਾਮ ਦੇ ਵਿੱਚ ਫਿਰ ਪੜਦੇ ਭਾਈ ਕੱਲ ਲਾ ਕੇ ਕਬਾਰ ਆਪਾ ਸੁਕੂਆ ਕੇ ਮਾਰੋਨ ਦੀ ਨੀਰਵਾ ਕੇ ਰੋਜ ਨਮਾਸ਼ ਕੀ ਆਇਓ ਰੁਲ ਕੇ ਮਰ ਗਈ ਸ਼ਾਮ ਦੇ ਵਿੱਚ ਦਫਨਾ ਗਏ। ਜਾਬਿਰ ਬਿਨ ਅਬਦੁੱਲਾ ਅੰਸਾਰੀ ਇਹ ਪਹਿਲਾ ਜ਼ਵਾਰ ਸਈਦਾ ਬਲਕਿ ਪਹਿਲਾ ਜ਼ਾਕਿਰ ਕਰਬਲਾ ਦੇ ਬੰਨੇ ਤੇ ਗੜ ਗਿਆ ਦਾ ਲੋਗੋ। ਇਹ ਜ਼ਮੀਨ ਕਰਬਲਾ ਜੰਗਲ ਨਹੀਂ ਰਹੀ, ਜ਼ਹਰਾ ਦਾ ਖੂਨ ਰੇਤ ਰਲ ਗਿਆ। ਭਲਾ ਉਹਨੇ ਭਲਾ ਉਹਨੇ ਮੈਂ ਬਿਸਮਿਲਾ ਕਰਾਂ। ਡਿੱਠਾ ਸੂ ਸ਼ਾਮ ਦੇ ਪਾਸੂ ਇਹ ਕਾਫਲਾ ਆ, ਕੋਈ ਸ਼ਰੀਫ ਹੈ ਤੇ ਉੱਜੜ ਕੇ ਆਉਂਦੇ ਪਏ। ਸਾਹਮਣੇ ਆ ਕੇ ਆਦਾ ਮੁਹਾਰੀ, ਮੈਨੂੰ ਇੰਝ ਲੱਗਦਾ ਤੂੰ ਥੱਕਾਇਆ ਵੀ ਏ ਮੁੱਕਾਇਆ ਵੀ, ਕੋਈ ਬਾਦਸ਼ਾਹ ਹੈ ਉੱਜੜ ਗਈ ਹੈ, ਮਗਰ ਮੇਰੀ ਮਜਬੂਰੀ ਏ ਮਹਮਲ ਬਿਲਾ ਵੱਲਾ ਮਾਰ ਕੇ ਸਫ਼ਰ ਕਰਨਾ ਹੀ। ਜੇ ਮਾਮਲਾ ਤੇ ਸਵਾਰ ਹੋਣਾ ਹੀ ਤੇ ਵੱਲਾ ਮਾਰੋ ਜਾਂ ਉੱਠ ਪਿਲਾ ਪੈਦਲ ਟੁਰਨਾ ਨੇ। ਪਿਛਲੇ ਮਾਮਲ ਤੋਂ ਬਾਅਦ ਆਉਂਦੀ ਸੁਜਿਆਦ, ਇਹਦੇ ਕੋਲ ਪੁੱਛ ਕਹੀਂ ਦਾ ਹੁਕਮ ਸੁਣ ਸੋ। ਜਾ ਬੇਰਾ ਦਾ ਬਿਸਮਿਲਾ ਰਹਿਮਾਨ ਰਹੀਮ, ਇੱਥੋਂ ਦੇ ਦੋ ਬਾਦਸ਼ਾਹ ਵੱਡੇ ਵੱਡੇ ਦੇ ਨਾਮ ਹੁਸੈਨ, ਜਿਹੜਾ ਕਹੇ ਨੂੰ ਕੁਝ ਨਹੀਂ ਯਾਦ ਆ, ਛੋਟੇ ਦੇ ਨਾਮ ਅੱਬਾਸ, ਜਿਹਦੇ ਹੁਕਮ ਪੇ ਚੱਲਦੇ ਨੇ। ਬੀਬੀਆ ਜੇ ਸਜਾਦ ਉੱਠ ਬਹਾ, ਤੋੜੇ ਮੈਂ ਉੱਜੜ ਗਈਆਂ ਹੁਣ ਮੈਂ ਰਾਜ਼ੀ ਹਾਂ, ਮੇਰੇ ਬੀਰਾਵਾਂ ਦੇ ਹੁਕਮ ਪੇ ਚੱਲਦੇ। ਭਲਾਉਣੇ ਭਲਾਉਣੇ ਹੁਕਮ ਪੇ ਚੱਲਦੇ। ਉਸਨੇ ਜਾਬਰ ਨੂੰ ਭੋਲ ਪੈ ਗਿਆ, ਆਦੇ ਮੁਹਾਰੀ ਲਦਨਾਲ ਸਾ, ਜਿਹੜੀ ਬੀਬੀਆ ਦੀ ਵੀ ਬੀਰਾਵਾਂ ਦੇ ਹੁਕਮ ਪੇ ਚੱਲਦੇ, ਇਹਦਾ ਨਾਮ ਕੀ ਹੈ? ਸੈਦ ਰੋਕਾ ਦਾ ਨਰੂਆ ਨਹੀਂ ਜ਼ਰੂਰ ਦੱਸ। ਪਿਛਲੇ ਮੋਹਰੀ ਮਾਮਲ ਤੋਂ ਆਵਾਜ਼ ਆਈ ਸੱਜਾਦ ਬੱਚੜਾ ਨੂੰ ਆਖ ਉਮਲ ਮਸਾਹਿਬ ਸਹੀਦਾ, ਹੁਣ ਮੈਂ ਕਿਵੇਂ ਆਖਿਆ ਤੁਹਾਨੂੰ ਉਮਲ ਮਸਾਹਿਬ, ਤੂੰ ਗੱਲ ਸੁਣੀ ਦੌੜ ਪੀ ਆਏ
ਕਬਰੇ ਬਾਤ ਨੂੰ ਗੱਲ ਡਾ ਮਾਰ ਕੇ ਆਦਾ ਹੈ, ਗਾਜ਼ੀ ਆਦਾ ਕਿਆ ਹੋਇਆ ਈ, ਰੋ ਕੇ ਆਦਾ ਹੈ, ਸ਼ਾਮ ਦੇ ਪਾਸੋਂ ਇੱਕ ਕਾਫਲਾ ਆਇਆ ਹੈ ਤੇ ਕਹੇ ਮੁਲਕ ਦੇ ਕੈਦ ਗੁਜ਼ਾਰੇ ਮਸਤੂਰਾ ਦੇ ਰਤ ਰੋਂਦਾ ਇੱਕ ਛੋਟੇ ਬਾਲਿਆ ਜਨ ਸਾਡਾ ਗਾਦੇ ਰਚਾ ਕੀ ਭਾਈ ਵਾਹ ਮਾਤਮ ਕਦੀ ਕਰਨਾ ਹੈ ਜੀ ਮੈਂ ਬਿਸਮਿਲਾ ਜੀ ਮੈਂ ਬਿਸਮਿਲਾ ਕਰਾ ਫਤਿਹ ਦਰੀਆ ਲਿਆ ਲੱਖ ਵਾਰ ਵੀ ਪੜਾ ਮਗਰ ਹੇ ਤਜ਼ਹਰਾ ਦੀਆਂ ਧੀਆਂ ਰੁਲ ਗਈਆਂ ਗਾਜ਼ੀਆ ਦੰਦ ਕੋਲ ਪੁੱਛ ਤੇਰਾ ਉਮਰ ਸਲਾਮ ਤਾਰੀਖ ਮੇਂ ਗਰ ਸ਼ਾਮ ਕਾ ਬਾਜ਼ਾਰ ਨਾ ਹੋਤਾ ਤਾਰੀਖ ਮੇਂ ਗਰ ਸ਼ਾਮ ਕਾ ਬਾਜ਼ਾਰ ਨਾ ਹੋਤਾ।